स्वागत है जी जैमा स्टडी चैनल पर। अज आप करन जा रहे हैं सिख गुरु साहबाना दे बारे। तो जो ये वीडियोज़ ने जो सीरीज़ चलाई सिख गुरु साहबाना बारे, तो ये सारिया क्लासेस के विद्यार्थियों के लिए बहुत ही लाहेवंद हैं, खास करके जो छोटी क्लासेस के बच्चे ने जिन्होंने सिख इतिहास के बारे मुढ़ली जानकारी नहीं, तो प्लीज़ उन्होंने नाल जरूर शेयर करना। जो चैनल पर न्यू स्टूडेंट्स ने प्लीज़ चैनल में सबसक्राइब जरूर कर लेना। हाँ जी, अज आप करेंगे तीजी पातशाही ते चौथी पातशाही के बारे। अते पहली ते दूजी पातशाही के बारे जिहड़ी वीडियो बन चुकी है पहले ही ऑलरेडी, तो तुसीं उसका लिंक आ जो तुहानूं इस वीडियो के डिस्क्रिप्शन बॉक्स में ते आई बटन तो तुहानूं मिल जाएगा। सो स्टार्ट करते हैं आप अज की क्लास तीजी पातशाही श्री गुरु अमरदास जी। प्रश्न नंबर वन है जी अपना, श्री गुरु अमरदास जी के पिता का नाम की सी? तो श्री गुरु अमरदास जी के पिता का नाम श्री तेजभान जी सी। सैकेंड नंबर क्वेश्चन है, श्री गुरु अमरदास जी के माता का की नाम सी? उन्होंने माता का नाम माता सुलखनी जी सी। थर्ड क्वेश्चन है, श्री गुरु अमरदास जी का प्रकाश कदों अते कित्थे होया? प्रकाश मतलब उन्होंने जन्म कदों होया ते कित्थे होया? 1479 ईस्वी नूं पिंड वासर के गिल्ला जिला अमृतसर साहिब विखे है, जो उत्थे इन्हां दा जिहड़ा जन्म होया किन्हां दा गुरु अमरदास जी दा, कित्थे? पिंड वासर के गिल्ला। क्वेश्चन नंबर फोर्थ है जी, श्री गुरु अमरदास जी दे पिता जी किहड़ा किता करदे सन? आप जी दे पिता जी खेतीबाड़ी अते दुकानदारी दा किता करदे सन। श्री गुरु अमरदास जी दा विआह कदों होया सी? तां आप जी दा विआह जी होया 1502 नूं। गुरु सिक्स क्वेश्चन है जी, श्री गुरु अमरदास जी की सुपत्नी सी जो उन्हों का नाम की सी? उन्हों का नाम से बीबी राम कौर जी, तो इन्होंने विआह होया 1502। श्री गुरु अमरदास जी के पुत्रा के की नाम सन? उन्होंने दो पुत्र सन, बाबा मोहन जी तो बाबा मोहरी जी। श्री गुरु अमरदास जी सुपुत्रियां भी दो सन, बीबी दानी जी तो बीबी पानी जी। सो इस तरह उन्होंने किन्ने बच्चे सी? चार बच्चे सी, पहले सी सपुत्र, दो पुत्र ते दो ही पुत्रियां सी। पुत्र सी बाबा मोहन जी ते बाबा मोहरी जी, ते पुत्रियां सी बीबी दानी जी ते बीबी पानी जी। नाइन्थ नंबर क्वेश्चन है जी, श्री गुरु अमरदास जी नूं गुरियाई कदों बख्शिश हुई? तो इन्हां नूं जिहड़ी गुरगद्दी बख्शी गई वह बख्शी सी जी सन 1552 ईस्वी नूं। दस नंबर क्वेश्चन है जी अपना, श्री गुरु अमरदास जी नूं गुरियाई बख्शिश समय गुरियाई की रस्म किसने निभाई सी? गुरगद्दी जदों बख्शिश कर रहे सी तां उन्हां दी जिहड़ी रस्म आ किसने अदा कीती सी? तां कीती सी जी बाबा बुढ़ा जी ने। ग्यारह नंबर क्वेश्चन है जी, श्री गुरु अमरदास जी ने किहड़ा नगर बसाया सी? आप जी ने गोइंदवाल साहिब जिला तरन तारण जिहड़ा नगर बसाया सी। क्वेश्चन नंबर 12 है जी, श्री गुरु अमरदास जी ने गोइंदवाल साहिब विखे बौली का कदों बौली सी जो उसका निर्माण आ जिहड़ा कदों करवाया सी? तां गुरु अमरदास जी ने गोइंदवाल विखे बौली का निर्माण जी 1564 दे विच करवाया सी। तो इतों अपने दो क्वेश्चन होर बन जाते हैं, जिमें कि गोइंदवाल विखे बौली का निर्माण किसने करवाया सी? तां गुरु अमरदास जी ने, जां फिर आ जांदा कि गुरु अमरदास जी ने बौली का निर्माण है जिहड़ा कित्थे करवाया सी? वह करवाया सी गोइंदवाल विखे, ते कदों करवाया सी? 1564 दे विच। तो इस क्वेश्चन नूं ध्यान दे नाल पढ़ लेना। 13 नंबर क्वेश्चन है जी, पहले पंगत पासे संगत किस गुरु जी ने कहा सी? यह कहा सी जी श्री गुरु अमरदास जी ने, पहले पंगत पाछे संगत। 14 नंबर क्वेश्चन है जी, जोड़ मेलिया की आरंभता किस गुरु साहिबान ने की सी? ध्यान नाल कर लेना जी, ये क्वेश्चन आपां वैसे मिलता नहीं बुक्स के, जोड़ मेलिया की जिहड़ी आरंभता सीगी वह की सी गुरु अमरदास जी ने स्टार्ट। श्री गुरु अमरदास जी के किन्ने रागों में बाणी की रचना की गई है? गुरु जी ने 17 रागों में 907 शब्दों की जिहड़ी रचना की है। 16 नंबर क्वेश्चन है जी, आनंद साहिब किस गुरु साहब जी की बाणी है? तो यह बाणी है जी गुरु अमरदास जी की। 17 नंबर क्वेश्चन है जी, श्री गुरु अमरदास जी के नाल संबंधित पांच गुरुद्वारा साहिबाना के नाम लिखने ने। पहला है जी
ਗੁਰਦੁਆਰਾ ਬੌਲੀ ਸਾਹਿਬ, ਅਤੇ ਨੈਕਸਟ ਹੈ ਸ਼੍ਰੀ ਗੋਇੰਦਵਾਲ ਸਾਹਿਬ ਤਰਨ ਤਾਰਨ ਵਿਖੇ ਜੋ ਜੀ। ਸੈਕਿੰਡ ਆਪਣਾ ਗੁਰਦੁਆਰਾ ਸ਼੍ਰੀ ਸੰਨ ਸਾਹਿਬ ਜੋ ਕਿ ਹੈ ਬਾਸਰ ਕੇ ਗਿੱਲਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਥਰਡ ਨੰਬਰ ਜੀ ਗੁਰਦੁਆਰਾ ਜਨਮ ਅਸਥਾਨ ਬਾਸਰ ਕੇ ਗਿੱਲਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਚੌਥਾ ਜੀ ਸ਼੍ਰੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਨੇੜੇ ਗੋਇੰਦਵਾਲ ਸਾਹਿਬ ਤਰਨ ਤਾਰਨ। ਪੰਜ ਨੰਬਰ ਗੁਰਦੁਆਰਾ ਸਾਹਿਬ ਗੁਰਦੁਆਰਾ ਚੁਬਾਰਾ ਸਾਹਿਬ ਗੋਇੰਦਵਾਲ ਸਾਹਿਬ ਤਰਨ ਤਾਰਨ। ਤਾਂ ਪੰਜ ਗੁਰਦੁਆਰੇ ਨੇ ਜਿਨ੍ਹਾਂ ਨਾਲ ਸੰਬੰਧਿਤ, ਗੁਰਦੁਆਰਾ ਬੌਲੀ ਸਾਹਿਬ, ਸ਼੍ਰੀ ਸੰਨ ਸਾਹਿਬ, ਜਨਮ ਅਸਥਾਨ ਬਾਸਰ ਕੇ ਗਿੱਲਾ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਅਤੇ ਗੁਰਦੁਆਰਾ ਚੁਬਾਰਾ ਸਾਹਿਬ। 18 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਅਮਰਦਾਸ ਸਾਹਿਬ ਨੇ ਜਿਹਨੇ ਇਸਤਰੀ ਜਾਤੀ ਨੂੰ ਅਨਿਆਂ ਅਤੇ ਅੱਤਿਆਚਾਰ ਤੋਂ ਕਿਵੇਂ ਬਚਾਇਆ। ਕੁਐਸਚਨ ਆਪਣਾ ਦੁਬਾਰਾ ਕਰਦੇ ਹਾਂ ਆਪਾਂ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਇਸਤਰੀ ਜਾਤੀ ਨੂੰ ਅਨਿਆਂ ਅਤੇ ਅੱਤਿਆਚਾਰ ਤੋਂ ਕਿਵੇਂ ਬਚਾਇਆ ਸੀ। ਸਤੀ ਪ੍ਰਥਾ ਅਤੇ ਪਰਦਾ ਪ੍ਰਥਾ ਦੋਨਾਂ ਨੂੰ ਦੂਰ ਕਰਕੇ, ਜਿਹੜੀਆਂ ਇਹ ਬੁਰਾਈਆਂ ਸੀਗੀਆਂ ਸਤੀ ਪ੍ਰਥਾ ਅਤੇ ਪਰਦਾ ਪ੍ਰਥਾ, ਇਸ ਨੂੰ ਦੂਰ ਕਰਕੇ ਗੁਰੂ ਜੀ ਨੇ ਇਸਤਰੀ ਜਾਤੀ ਨੂੰ ਅਨਿਆਂ ਅਤੇ ਅੱਤਿਆਚਾਰ ਤੋਂ ਬਚਾਇਆ। 19 ਨੰਬਰ ਕੁਐਸਚਨ ਹੈ, ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਕੁੱਲ ਕਿੰਨੀਆਂ ਮੰਜੀਆਂ ਅਤੇ ਕਿੰਨੇ ਪੀੜ੍ਹੇ ਸਥਾਪਿਤ ਕੀਤੇ ਸੀ। ਤਾਂ ਆਪ ਜੀ ਨੇ 22 ਮੰਜੀਆਂ ਅਤੇ ਜੀ 52 ਜਿਹੜੇ ਪੀੜ੍ਹੇ ਸੀ ਉਹ ਸਥਾਪਿਤ ਕੀਤੇ ਸੀ। 20 ਨੰਬਰ ਕੁਐਸਚਨ ਹੈ ਜੀ, ਅਕਬਰ ਬਾਦਸ਼ਾਹ ਨਿਮਰਤਾ ਧਾਰ ਕੇ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ ਵਿੱਚ ਕਦੋਂ ਅਤੇ ਕਿੱਥੇ ਆਇਆ ਸੀ। ਜੋ ਬਾਦਸ਼ਾਹ ਅਕਬਰ ਸੀਗਾ ਤਾਂ ਉਹ ਨਿਮਰਤਾ ਧਾਰਨ ਕਰਕੇ ਗੁਰੂ ਅਮਰਦਾਸ ਜੀ ਦੇ ਕੋਲ ਕਦੋਂ ਆਇਆ ਸੀ ਦਰਬਾਰ ਦੇ ਵਿੱਚ, ਅਤੇ ਕਿੱਥੇ ਆਇਆ ਸੀ। ਤਾਂ ਸੰਨ 1565 ਦੇ ਵਿੱਚ ਗੋਇੰਦਵਾਲ ਸਾਹਿਬ ਵਿਖੇ ਆਇਆ ਸੀ। ਕੌਣ ਜੀ? ਅਕਬਰ ਬਾਦਸ਼ਾਹ। 21 ਨੰਬਰ ਕੁਐਸਚਨ ਹੈ, ਸ਼੍ਰੀ ਗੁਰੂ ਅਮਰਦਾਸ ਜੀ ਨੇ ਦੋਹਤਾ ਬਾਣੀ ਕਾ ਬੋਹਤਾ ਕਿਸ ਨੂੰ ਆਖਿਆ ਸੀ। ਤਾਂ ਆਪ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਸੀ ਦੋਹਤਾ ਬਾਣੀ ਕਾ ਬੋਹਤਾ। ਨੈਕਸਟ ਜੀ, ਸ਼੍ਰੀ ਗੁਰੂ ਅਮਰਦਾਸ ਜੀ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਰਿਸ਼ਤੇ ਵਿੱਚ ਅਸਲ ਵਿੱਚ ਕੀ ਲੱਗਦੇ ਸੀ? ਤਾਂ ਨਾਨਾ ਜੀ ਲੱਗਦੇ ਸੀ। ਤਾਂ ਆਪਾਂ ਨੂੰ ਆਲਰੇਡੀ ਪਹਿਲਾਂ ਹੀ ਪਤਾ ਲੱਗ ਗਿਆ ਸੀ ਜੋ ਉਹਨਾਂ ਨੇ ਉਹਨਾਂ ਦੇ ਬਾਰੇ ਜਿਹੜੇ ਸ਼ਬਦ ਕਹੇ ਸੀ, ਦੋਹਿਤਾ ਬਾਣੀ ਕਾ ਬਹੁਤਾ ਤੋਂ, ਭਾਵ ਕਿ ਗੁਰੂ ਅਰਜਨ ਦੇਵ ਜੀ ਗੁਰੂ ਅਮਰਦਾਸ ਜੀ ਦੇ ਦੋਹਤੇ ਸੀ ਅਤੇ ਆਪ ਉਹਨਾਂ ਦੇ ਨਾਨਾ ਜੀ ਸਨ। 23 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਅਮਰਦਾਸ ਜੀ ਕਿੰਨਾ ਸਮਾਂ ਗੁਰਗੱਦੀ 'ਤੇ ਬਿਰਾਜਮਾਨ ਰਹੇ? ਤਾਂ ਆਪ ਜੀ 22 ਸਾਲ 5 ਮਹੀਨੇ ਗੁਰਗੱਦੀ 'ਤੇ ਬਿਰਾਜਮਾਨ ਰਹੇ। 24 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਅਮਰਦਾਸ ਜੀ ਕਦੋਂ ਅਤੇ ਕਿੱਥੇ ਜੋਤੀ ਜੋਤ ਸਮਾਏ? ਆਪ 1574 ਨੂੰ ਗੋਇੰਦਵਾਲ ਸਾਹਿਬ ਜ਼ਿਲ੍ਹਾ ਤਰਨ ਤਾਰਨ ਵਿਖੇ ਜੋਤੀ ਜੋਤ ਸਮਾ ਗਏ। ਅੱਜ ਦਾ ਜੀ ਜੋ ਆਪਣਾ ਗੁਰੂ ਅਮਰਦਾਸ ਜੀ ਦੇ ਨਾਲ ਲਾਸਟ ਕੁਐਸਚਨ ਹੈ ਜੀ, 25 ਨੰਬਰ, ਉਹ ਹੈ ਸ਼੍ਰੀ ਗੁਰੂ ਅਮਰਦਾਸ ਜੀ ਨੇ ਗੁਰਿਆਈ ਕਿਸ ਨੂੰ ਬਖਸ਼ਿਸ਼ ਕੀਤੀ? ਤਾਂ ਆਪ ਨੇ ਜਿਹੜੀ ਗੁਰਆਈ ਹੈ ਜੀ ਉਹ ਭਾਈ ਜੇਠਾ ਜੀ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਸੌਂਪੀ। ਹੁਣ ਆਪਾਂ ਚੌਥੀ ਪਾਤਸ਼ਾਹੀ ਕਰਦੇ ਹਾਂ ਸ਼੍ਰੀ ਗੁਰੂ ਰਾਮਦਾਸ ਜੀ। ਪਹਿਲਾ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਕੀ ਸੀ? ਭਾਈ ਜੇਠਾ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪਿਤਾ ਦਾ ਨਾਮ ਸ਼੍ਰੀ ਹਰਿਦਾਸ ਜੀ। ਆਪ ਜੀ ਦੇ ਮਾਤਾ ਦਾ ਨਾਮ ਮਾਤਾ ਦਇਆ ਕੌਰ ਜੀ। ਜਨਮ, ਗੁਰੂ ਰਾਮਦਾਸ ਜੀ ਦਾ ਜਨਮ ਹੋਇਆ ਜੀ 1534 ਈਸਵੀ ਨੂੰ ਚੂਨਾ ਮੰਡੀ ਲਾਹੌਰ ਪਾਕਿਸਤਾਨ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਆਪਣੀ ਨਾਨੀ ਕੋਲ ਕਿੱਥੇ ਰਹਿੰਦੇ? ਪਿੰਡ ਵੱਸ ਕੇ ਅੰਮ੍ਰਿਤਸਰ ਵਿਖੇ ਰਹਿੰਦੇ ਸੀ ਜਿੱਥੇ ਕਿ ਉਹਨਾਂ ਦੀ ਨਾਨੀ ਜੀ ਦਾ ਘਰ ਸੀ। ਸਿਕਸ ਕੁਐਸਚਨ ਹੈ ਜੀ, ਬਚਪਨ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ ਕੀ ਕੰਮ ਕਰਦੇ ਸੀ? ਘੁੰਗਣੀਆਂ ਵੇਚਣ ਦਾ ਜਿਹੜਾ ਕੰਮ ਕਰਦੇ ਸੀ ਅਤੇ ਘੁੰਗੜੀਆਂ ਵੇਚ ਕੇ ਗੁਜ਼ਾਰਾ ਕਰਦੇ ਸੀ। ਸ਼੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਹੋਇਆ ਸੀ 19 ਸਾਲ ਦੀ ਉਮਰ ਵਿੱਚ। ਸ਼੍ਰੀ ਗੁਰੂ ਰਾਮਦਾਸ ਜੀ ਦਾ ਵਿਆਹ ਕਦੋਂ ਅਤੇ ਕਿੱਥੇ ਹੋਇਆ? ਆਪ ਜੀ ਦਾ ਜਿਹੜਾ ਵਿਆਹ ਸੀ ਉਹ 1553 ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਜ਼ਿਲ੍ਹਾ ਤਰਨ ਤਾਰਨ ਵਿਖੇ ਹੋਇਆ। ਸ਼੍ਰੀ ਗੁਰੂ ਰਾਮਦਾਸ ਜੀ ਦੀ ਪਤਨੀ ਸੀ ਜੋ, ਉਹਨਾਂ ਦਾ ਨਾਮ ਕੀ ਸੀ? ਉਹਨਾਂ ਦਾ ਨਾਮ ਸੀ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਕਿਸ ਗੁਰੂ ਸਾਹਿਬ ਦੀ ਪੁੱਤਰੀ ਸੀ? ਕਿਸ ਦੇ ਸਪੁੱਤਰੀ ਸੀਗੇ ਇਹ? ਗੁਰੂ ਅਮਰਦਾਸ ਜੀ ਦੀ ਸਪੁੱਤਰੀ ਸੀ। ਅਤੇ ਇਹਨਾਂ ਦੇ ਜਿਹੜੇ ਗੁਰੂ ਅਮਰਦਾਸ ਜੀ ਸੀ ਉਹਨਾਂ ਦੀ ਸਪੁੱਤਰੀ ਦਾ ਵਿਆਹ ਹੋਇਆ ਸੀ ਗੁਰੂ ਰਾਮਦਾਸ ਜੀ। ਸ਼੍ਰੀ ਗੁਰੂ ਰਾਮਦਾਸ ਜੀ ਦੇ ਸਪੁੱਤਰ ਸੀਗੇ ਜਿਹੜੇ, ਉਹਨਾਂ ਦੇ ਨਾਮ, ਆਪ ਜੀ ਦੇ ਦੋ ਪੁੱਤਰ ਸਨ ਸ਼੍ਰੀ ਪ੍ਰਿਥੀ ਚੰਦ ਅਤੇ ਸ਼੍ਰੀ ਮਹਾਦੇਵ, ਸੋਰੀ ਤਿੰਨ ਸੀ ਜੀ। ਸ਼੍ਰੀ ਪ੍ਰਿਥੀ ਚੰਦ, ਸ਼੍ਰੀ ਮਹਾਦੇਵ ਅਤੇ ਗੁਰੂ ਅਰਜਨ ਦੇਵ ਜੀ। ਆਪ ਜੀ ਦੇ ਤਿੰਨ ਬੇਟੇ ਸੀ, ਗੁਰੂ ਰਾਮਦਾਸ ਅਤੇ ਪ੍ਰਿਥੀ ਚੰਦ, ਮਹਾਦੇਵ ਅਤੇ ਗੁਰੂ ਅਰਜਨ ਦੇਵ ਜੀ। ਅਤੇ 12 ਨੰਬਰ ਕੁਐਸਚਨ ਹੈ, ਸ਼੍ਰੀ ਗੁਰੂ ਰਾਮਦਾਸ ਜੀ ਨੇ ਲਾਹੌਰ ਰਿਸ਼ਤੇਦਾਰੀ ਵਿੱਚ ਵਿਆਹ 'ਤੇ ਕਿਸ ਨੂੰ ਭੇਜਿਆ ਸੀ? ਤਾਂ ਆਪ ਜੀ ਨੇ ਭੇਜਿਆ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ।
ਸ਼੍ਰੀ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਕਦੋਂ ਅਤੇ ਕਿਸ ਸਥਾਨ 'ਤੇ ਕਿਹੜੇ ਗੁਰੂ ਸਾਹਿਬ ਜੀ ਤੋਂ ਮਿਲੀ ਸੀ? ਤਾਂ ਆਪ ਜੀ ਨੂੰ ਜਿਹੜੀ ਗੁਰਗੱਦੀ ਮਿਲੀ ਸੀ ਉਹ 1576 ਨੂੰ ਗੋਇੰਦਵਾਲ ਸਾਹਿਬ ਵਿਖੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਪਾਸੋਂ ਮਿਲੀ ਸੀ। 14 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਨੇ ਗੁਰਿਆਈ ਮਿਲਣ ਤੋਂ ਬਾਅਦ ਜ਼ਿਆਦਾ ਸਮਾਂ ਕਿੱਥੇ ਨਿਵਾਸ ਕੀਤਾ? ਸ਼੍ਰੀ ਗੁਰੂ ਗੋਇੰਦਵਾਲ ਸਾਹਿਬ ਵਿਖੇ। 15 ਨੰਬਰ ਕੁਐਸਚਨ ਹੈ ਜੀ ਆਪਣਾ, ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਸ ਸ਼ਹਿਰ ਦੀ ਸਥਾਪਨਾ ਕੀਤੀ? ਤਾਂ ਗੁਰੂ ਰਾਮਦਾਸ ਜੀ ਨੇ, ਤੁਹਾਨੂੰ ਪਤਾ ਹੀ ਹੈ, ਕਿਸ ਸ਼ਹਿਰ ਦੀ ਸਥਾਪਨਾ ਕੀਤੀ? ਸ਼੍ਰੀ ਅੰਮ੍ਰਿਤਸਰ ਸਾਹਿਬ। 16 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਨੂੰ ਵਸਾ ਕੇ ਕਿੰਨੇ ਵਪਾਰੀਆਂ ਅਤੇ ਕਾਰੀਗਰਾਂ ਨੂੰ ਬੁਲਾਇਆ ਸੀ? 52 ਤਰ੍ਹਾਂ ਦੇ ਕਾਰੀਗਰਾਂ ਅਤੇ ਵਪਾਰੀਆਂ ਨੂੰ ਲੈ ਕੇ ਆਏ ਸੀ ਤਾਂ ਜੋ ਸ਼ਹਿਰ ਦੇ ਵਿੱਚ ਹਰ ਇੱਕ ਚੀਜ਼ ਆ ਜਿਹੜੀ ਉਹ ਮੁਹੱਈਆ ਕਰਵਾਈ ਜਾ ਸਕੇ, ਜੋ ਕਿ ਵੱਖ ਵੱਖ ਕਿੱਤਿਆਂ ਦੇ ਨਾਲ ਸੰਬੰਧਿਤ ਸੀ। ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਸੀਗੀ ਜਿਹੜੀ ਉਹ ਕਦੋਂ ਕੀਤੀ? 1577 ਈਸਵੀ ਦੇ ਵਿੱਚ। ਸ਼੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਾਹਿਬ ਵਿਖੇ ਜਿਹੜਾ ਰਹਿਣ ਲਈ ਮਕਾਨ ਬਣਵਾਇਆ ਸੀ ਉਸਨੂੰ ਹੁਣ ਕੀ ਕਿਹਾ ਜਾਂਦਾ? ਜਿੱਥੇ ਉਹ ਰਹਿੰਦੇ ਸੀ, ਜਿੱਥੇ ਉਹਨਾਂ ਨੇ ਆਪਦਾ ਮਕਾਨ ਬਣਾਇਆ ਸੀ, ਉਸ ਸਥਾਨ ਨੂੰ ਹੁਣ ਕੀ ਕਹਿੰਦੇ ਆਪਾਂ? ਗੁਰੂ ਕੇ ਮਹਿਲ। 19 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਨੂੰ ਦੂਰ ਦੂਰ ਤੱਕ ਪਹੁੰਚਾਉਣ ਲਈ ਕੀ ਸਥਾਪਿਤ ਕੀਤਾ ਸੀ? ਤਾਂ ਆਪ ਨੇ ਕੀਤੀ ਸੀ ਮਸੰਦ ਪ੍ਰਥਾ ਦੀ ਜਿਹੜੀ ਸਥਾਪਨਾ ਕੀਤੀ ਸੀ। ਭਾਈ ਰਾਮਾ ਜੀ ਰਿਸ਼ਤੇ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ ਦੇ ਕੀ ਲੱਗਦੇ ਸੀ? ਤਾਂ ਜਿਹੜੇ ਭਾਈ ਰਾਮਾ ਜੀ ਸੀ ਆਪ ਜੀ ਦੇ ਕੀ ਲੱਗਦੇ ਸੀ? ਸਾਡੂ ਲੱਗਦੇ ਸੀ ਰਿਸ਼ਤੇ ਦੇ ਵਿੱਚ। 21 ਨੰਬਰ ਕੁਐਸਚਨ ਹੈ ਜੀ, ਬਾਬਾ ਸ਼੍ਰੀ ਚੰਦ ਅਤੇ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਕਿੱਥੇ ਮਿਲਣ ਆਏ ਸਨ? ਤਾਂ ਬਾਬਾ ਸ਼੍ਰੀ ਚੰਦ ਜੀ ਗੁਰੂ ਰਾਮਦਾਸ ਜੀ ਨੂੰ ਮਿਲਣਾ ਸੀ ਅੰਮ੍ਰਿਤਸਰ ਵਿਖੇ। ਅਤੇ ਆਪਣੇ ਕੋਲ ਕਿੰਨੇ ਰਾਗਾਂ ਵਿੱਚ ਅਤੇ ਕਿੰਨੇ ਸ਼ਬਦਾਂ ਵਿੱਚ ਬਾਣੀ ਰਚੀ? 30 ਰਾਗਾਂ ਅਤੇ 679 ਸ਼ਬਦਾਂ ਦੀ ਜਿਹੜੀ ਰਚਨਾ ਕਰੀ ਸੀ। 23 ਨੰਬਰ ਕੁਐਸਚਨ ਹੈ ਜੀ, ਆਪ ਜੀ ਨੇ ਵਿਆਹ ਦੀ ਮਰਿਆਦਾ ਲਈ ਕਿਹੜੀ ਬਾਣੀ ਉਚਾਰਨ ਕੀਤੀ ਸੀ? ਅਤੇ ਆਪਾਂ ਨੂੰ ਸਭ ਨੂੰ ਆਉਂਦਾ ਹੀ ਹੁੰਦਾ ਮੋਸਟਲੀ ਸੂਹੀ ਰਾਗ ਵਿੱਚ ਲਾਵਾਂ ਦੀ ਬਾਣੀ ਸੀ। 24 ਨੰਬਰ ਕੁਐਸਚਨ ਹੈ ਜੀ, ਸ਼੍ਰੀ ਗੁਰੂ ਰਾਮਦਾਸ ਜੀ ਕਦੋਂ ਅਤੇ ਕਿੱਥੇ ਜੋਤੀ ਜੋਤ ਸਮਾਏ? ਸੰਨ 1581 ਨੇ ਸ਼੍ਰੀ ਗੁਰੂ ਸੋਰੀ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ, ਜ਼ਿਲ੍ਹਾ ਤਰਨ ਤਾਰਨ ਵਿਖੇ ਆਪ ਜੋਤੀ ਜੋਤ ਸਮਾਏ। ਸ਼੍ਰੀ ਗੁਰੂ ਰਾਮਦਾਸ ਜੀ ਨੇ ਕਿਸ ਨੂੰ ਗੁਰਿਆਈ ਬਖਸ਼ਿਸ਼ ਕੀਤੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਇਸ ਦੇ ਨਾਲ ਹੀ ਜੋ ਆਪਣੀ ਅੱਜ ਦੀ ਕਲਾਸ ਇੱਥੇ ਸਮਾਪਤ ਹੁੰਦੀ ਹੈ, ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। ਤਦ ਤੱਕ ਲਈ ਧੰਨਵਾਦ।